ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਿੰਦਰ ਸਿੰਘ। ਮੇਰਾ YouTube ਚੈਨਲ ਸੰਗਰੂਰ ਆ ਪੰਜਾਬ ਦਾ ਤੋਂ ਤੁਹਾਡਾ ਸਵਾਗਤ ਹੈ। ਅੱਜ ਮੈਂ ਚੂਰਨ ਦੀ ਡੱਬੀ ਲੈ ਲਈ ਹੈ। ਇਹਨੂੰ ਆਪਾਂ ਗਲੂ ਨਾਲ ਭਰ ਦਾਂਗੇ। ਇਹਦੀ ਜਿਹੜੀ ਫੋਟੋ ਇੰਸਟਾਗ੍ਰਾਮ ਦੇ ਵਿੱਚ ਪਾਵਾਂਗੇ। ਤੁਸੀਂ ਇੰਸਟਾਗ੍ਰਾਮ ਦਾ ਜਿਹੜੇ ਮੇਰਾ ਲਿੰਕ ਹੈ ਉਹ ਡਿਸਕ੍ਰਿਪਸ਼ਨ ਮਿਲ ਜੂਗਾ। ਤੁਸੀਂ ਮੇਰੇ ਜੇ ਚੈਨਲ ਮੇਰੇ ਵੀਡੀਓ ਵਧੀਆ ਲੱਗਦੇ ਤਾਂ ਮੇਰੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਅਤੇ ਮੇਰੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਦੇ ਨੋਟੀਫਿਕੇਸ਼ਨ ਬੈਲ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ ਮੇਰੀ ਵੀਡੀਓ ਸਾਰਿਆਂ ਨੂੰ ਪਹਿਲਾਂ ਦੇਖਣ ਲਈ। ਠੀਕ ਹੈ, ਜੇ ਆਪਾਂ ਭਰ ਕੇ ਇਹਨੂੰ ਆਪਾਂ ਕੱਟ ਦਾਂਗੇ। ਕੱਟ ਕੇ ਜਿਹੜੀ ਫੋਟੋ ਤੁਹਾਨੂੰ ਪਤਾ ਇੰਸਟਾਗ੍ਰਾਮ ਦੇ ਵਿੱਚ ਪਾ ਦਾਂਗੇ ਵੀ ਕਿਸ ਤਰ੍ਹਾਂ ਬਣਿਆ। ਆਪਾਂ ਨੇ ਕੱਲ੍ਹ ਵਾਲਾ ਵੀ ਪ੍ਰੋਜੈਕਟ ਬਹੁਤ ਵਧੀਆ ਬਣਿਆ। ਠੀਕ ਹੈ, ਜੇ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਉਹਦਾ ਲਿੰਕ ਡਿਸਕ੍ਰਿਪਸ਼ਨ ਮਿਲ ਜੂਗਾ, ਜਾ ਕੇ ਦੇਖ ਸਕਦੇ ਹੋ। ਜਿਹਨੂੰ ਵੀਡੀਓ ਵਧੀਆ ਲੱਗਦੀ ਉਹਨੂੰ ਲਾਈਕ ਕਰ ਲਓ। ਇਹੋ ਜਿਹੀ ਵੀਡੀਓ ਦੁਬਾਰਾ ਦੇਖਣਾ ਚਾਹੁੰਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦੇ ਨੋਟੀਫਿਕੇਸ਼ਨ ਬੈਲ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ ਅਤੇ ਮੇਰੇ ਦੂਜੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹਦਾ ਨਾਮ ਹੈ ਉਹਦਾ ਲਿੰਕ ਡਿਸਕ੍ਰਿਪਸ਼ਨ ਮਿਲ ਜੂਗਾ। ਮਿਲਦੇ ਹਾਂ ਹੋਰ ਵੀਡੀਓ 'ਚ। ਬਾਏ, ਟੇਕ ਕੇਅਰ, ਜੈ ਹਿੰਦ, ਜੈ ਭਾਰਤ।